ਸਤਿ ਸ਼੍ਰੀ ਅਕਾਲ ਜੀ ਸਾਡੇ ਵਾਲਾ ਰੇਡੀਓ ਤੇ ਸਾਰਿਆਂ ਦਾ ਸਵਾਗਤ ਹੈ ਅਸੀਂ ਖਬਰਾਂ ਲੈ ਕੇ ਹਾਜ਼ਰ ਹਾਂ ਮੈਂ ਹਾਂ ਹਰਮਨਪ੍ਰੀਤ ਕੌਰ ਇਹ ਖਬਰਾਂ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਸਾਡਾ ਸਹਿਯੋਗ ਕੀਤਾ ਹੈ ਇੰਡੋ ਸਪਾਈਸ ਵਰਲਡ ਤੇ ਮਨੀਗ੍ਰਾਮ ਨੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਭੈਣਾ ਜੀ ਦੇ ਨਾਲ ਭੈਣਾ ਸਰ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਚ ਬੜੀ ਮਿਹਰਬਾਨੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਸਰ ਸਭ ਤੋਂ ਪਹਿਲਾਂ ਤਾਂ ਕੱਲ ਜਿਹੜੇ ਅਹਿਮ ਫੈਸਲੇ ਲਏ ਗਏ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਉਹਦੇ ਬਾਰੇ ਚ ਗੱਲ ਕਰਦੇ ਹਾਂ ਜੀ ਪੰਜਾਬ ਦੇ ਵਿੱਚ 3 ਰੁਪਏ ਸਸਤੀ ਹੋ ਗਈ ਹੈ ਬਿਜਲੀ 100 ਯੂਨਿਟ ਤੱਕ ਰੇਟ ਸਿਰਫ 1 ਰੁਪਏ 19 ਪੈਸੇ ਹੋਏਗਾ ਦੇਖੋ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਬਿਜਲੀ ਸਸਤੀ ਕੀਤੀ ਗਈ ਹੈ ਨਾ ਇਹ ਇੱਕ ਡਰਾਮਾ ਲੱਗਦਾ ਮੈਨੂੰ ਉਹਦਾ ਕਾਰਨ ਇਹ ਹੈ ਵੀ ਜੇਕਰ 4.5 ਸਾਲ ਤੱਕ ਬਿਜਲੀ ਦੀ ਕੀਮਤ ਦੇ ਵਿੱਚ ਵਾਧਾ ਕੀਤਾ ਗਿਆ ਤੇ ਹੁਣ ਆਖਰੀ 2 ਮਹੀਨਿਆਂ ਦੇ ਵਿੱਚ 3 ਰੁਪਏ ਯੂਨਿਟ ਸਸਤੀ ਕਰ ਦਿੱਤੀ ਗਈ ਤਾਂ ਸਵਾਲ ਤਾਂ ਇਹੀ ਪੈਦਾ ਹੁੰਦਾ ਨਾ ਵੀ ਜੇਕਰ ਹੁਣ ਸਸਤੀ ਹੋ ਸਕਦੀ ਹੈ ਤਾਂ ਪਹਿਲਾਂ ਮਹਿੰਗੀ ਕਿਉਂ ਕੀਤੀ ਤੇ ਜੇ ਪਹਿਲਾਂ ਮਹਿੰਗੀ ਕਰਦੇ ਰਹੇ ਤੇ ਫਿਰ ਹੁਣ ਸਸਤੀ ਕਿਵੇਂ ਹੋਗੀ ਸੋ ਤੁਹਾਡੇ ਹੱਥ ਦੇ ਵਿੱਚ ਪਹਿਲਾਂ ਵੀ ਸਸਤੀ ਕਰਨਾ ਸੀ ਜਿਹੜੀ ਕਿ ਤੁਸੀਂ ਜਾਣ ਕੇ ਨਹੀਂ ਕੀਤੀ ਇਹ ਤਾਂ ਹੈ ਨੀ ਵੀ ਪਹਿਲਾਂ ਚਾਂਦੀ ਦਾ ਵਰਕ ਲਾ ਕੇ ਜਾਂ ਸੋਨੇ ਦਾ ਵਰਕ ਲਾ ਕੇ ਤੁਸੀਂ ਬਿਜਲੀ ਦਿੰਦੇ ਸੀ ਤੇ ਹੁਣ ਤੁਸੀਂ ਉਹ ਵਰਕ ਲਾ ਲਿਆ ਸੋ ਲੋਕ ਆ ਜਿਹੜੇ ਉਹ ਇਸ ਵਕਤ ਸਾਰਾ ਕੁਝ ਮੇਰਾ ਤਾਂ ਖਿਆਲ ਆ ਵੀ ਸਮਝਦੇ ਹੋਣਗੇ ਕਿ ਭਾਈ ਹੁਣ ਕਿਹੜੀ ਗੱਲੋਂ ਸਸਤੀ ਕੀਤੀ ਆ ਜੇ ਵੋਟਾਂ ਹਾਲੇ 6 ਮਹੀਨੇ ਦੇਰੀ ਨਾਲ ਹੁੰਦੀਆਂ ਤਾਂ ਸ਼ਾਇਦ ਹਾਲੇ ਹੋਰ 6 ਮਹੀਨੇ ਨਾ ਇਹ 3 ਰੁਪਏ ਯੂਨਿਟ ਸਸਤੀ ਹੁੰਦੀ ਨਾ ਤਾਂ ਜਿਹੜੇ ਬਿਜਲੀ ਸਮਝੌਤੇ ਕੰਟਰੈਕਟ ਕੀਤੇ ਸੀਗੇ ਪਿਛਲੀ ਸਰਕਾਰ ਨੇ ਉਹ ਰੱਦ ਹੋਏ ਆ ਨਾ ਹੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਪੰਜਾਬ ਕਾਂਗਰਸ ਭਵਨ ਦੇ ਵਿੱਚ ਨਵਾਂ ਥਰਮਲ ਪਲਾਂਟ ਲਾਇਆ ਨਾ ਹੀ ਕੋਈ ਹੋਰ ਤਰਕੀਬ ਗਿੱਦੜ ਸਿੰਘ ਹੱਥ ਦੇ ਵਿੱਚ ਆਈ ਆ ਸੋ ਗੱਲ ਤਾਂ ਇਹ ਆ ਭਾਈ ਵੀ ਜੇ ਹੁਣ ਸਸਤੀ ਹੋ ਗਈ ਆ ਇਹ ਪਹਿਲਾਂ ਮਹਿੰਗੀ ਕਿਹੜੀ ਗੱਲੋਂ ਕਰੀ ਗਏ ਆ 34% ਬਿਜਲੀ ਦੀ ਕੀਮਤ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਣ ਤੋਂ ਬਾਅਦ ਵਾਧਾ ਹੋਇਆ 34% 12 ਵਾਰ ਤੋਂ ਵੱਧ ਬਿਜਲੀ ਦੀ ਕੀਮਤ ਦੇ ਵਿੱਚ 4.5 ਸਾਲ ਦੇ ਵਿੱਚ ਵਾਧਾ ਹੋਇਆ ਤੇ ਹੁਣ ਵੋਟਾਂ ਸਿਰ ਦੇ ਉੱਤੇ ਹੋਣ ਕਰਕੇ ਅਚਾਨਕ ਬਿਜਲੀ ਦੀ ਕੀਮਤ ਤੇ ਕਟੌਤੀ ਹੋ ਜਾਂਦੀ ਹੈ ਆਮ ਲੋਕਾਂ ਦੇ ਬਿਜਲੀ ਦੇ ਬਿੱਲ ਦੇ ਫਾਰਮ ਭਰਾਏ ਜਾ ਰਹੇ ਆ ਮੈਂ ਹੈਰਾਨ ਹੋ ਗਿਆ ਜਿਵੇਂ ਪੋਲੀਓ ਬੂੰਦਾਂ ਦੇ ਕੈਂਪ ਲੱਗਦੇ ਆ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਖੂਨਦਾਨ ਕੈਂਪ ਲੱਗਦੇ ਆ ਜਿਵੇਂ ਵੈਕਸੀਨੇਸ਼ਨ ਕੈਂਪ ਲੱਗਦੇ ਆ ਅੱਖਾਂ ਦੇ ਕੈਂਪ ਲੱਗਦੇ ਆ ਉਵੇਂ ਹੁਣ ਕੈਂਪ ਲੱਗਣੇ ਸ਼ੁਰੂ ਹੋ ਗਏ ਬਿਜਲੀ ਬਿੱਲ ਮਾਫ਼ ਕਰਨ ਦੇ ਫਾਰਮ ਭਰਾਉਣ ਵਾਸਤੇ ਤੇ ਆਮ ਲੋਕਾਂ ਦੇ ਫਾਰਮ ਭਰੀ ਚੱਲੋ ਤੇ ਹਰਮਿੰਦਰ ਸਿੰਘ ਗਿੱਲ ਆ ਜਿਹੜੇ ਪੱਟੀ ਤੋਂ ਕਾਂਗਰਸੀ ਵਿਧਾਇਕ ਉਹਨਾਂ ਦਾ 19,85,000 ਰੁਪਏ ਦਾ ਬਿੱਲ ਮਾਫ਼ ਹੋ ਜਾਂਦਾ ਕਹਿੰਦੇ ਜੀ ਇਹ ਬਕਾਇਆ ਸੀਗਾ ਕੀ ਇੰਨਾ ਬਿੱਲ ਕਿਸੇ ਦਾ ਖੜਾ ਹੋਵੇ ਤਾਂ ਕਨੈਕਸ਼ਨ ਹੀ ਨਹੀਂ ਕੱਟਿਆ ਜਾਂਦਾ ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਸੋ ਕੱਲ੍ਹ ਜਿਹੜਾ ਚੰਨੀ ਸਾਹਿਬ ਦੇ ਵੱਲੋਂ ਕਟੌਤੀ ਕੀਤੀ ਗਈ ਹੈ ਕਦੇ ਦੀਵਾਲੀ ਦਾ ਤੁਹਾਨੂੰ ਤੋਹਫਾ ਦੇ ਦਿੱਤਾ ਜੇ ਤਾਂ ਤੁਹਾਡੀ 100 ਯੂਨਿਟ ਤੱਕ ਬਿਜਲੀ ਹੈ ਤਾਂ ਉਹਦੀ ਕੀਮਤ ਆ ਜਿਹੜੀ ਉਹ ਘਟਾ ਕੇ 1 ਰੁਪਇਆ ਤੇ 19 ਪੈਸੇ ਪ੍ਰਤੀ ਯੂਨਿਟ ਕਰ ਦਿੱਤੀ ਗਈ ਹੈ ਜੇ ਤੁਸੀਂ 100 ਤੋਂ ਲੈ ਕੇ 300 ਯੂਨਿਟ ਤੱਕ ਬਿਜਲੀ ਫੂਕਦੇ ਆ ਪਹਿਲਾਂ ਇਹ 7 ਰੁਪਇਆ ਪੈਂਦੀ ਸੀਗੀ ਯੂਨਿਟ ਹੁਣ ਇਹ ਘਟਾ ਕੇ 4 ਰੁਪਇਆ ਤੇ 1 ਪੈਸੇ ਕਰ ਦਿੱਤੀ ਗਈ ਹੈ ਤੇ ਜੇ ਤੁਸੀਂ 300 ਯੂਨਿਟ ਤੋਂ ਵੱਧ ਬਿਜਲੀ ਫੂਕਦੇ ਆ ਤਾਂ ਫਿਰ ਤੁਹਾਨੂੰ 5 ਰੁਪਏ ਤੇ 76 ਪੈਸੇ ਯੂਨਿਟ ਪਊਗੀ ਜਿਹੜੀ ਕਿ ਪਹਿਲਾਂ ਤੁਹਾਨੂੰ ਪੈਂਦੀ ਸੀਗੀ 8 ਰੁਪਏ ਤੇ 76 ਪੈਸੇ ਯੂਨਿਟ ਮਤਲਬ ਇਹ ਵੀ ਪਹਿਲਾਂ ਲਗਭਗ 9 ਰੁਪਏ ਯੂਨਿਟ ਪੈਂਦੀ ਹੁੰਦੀ ਸੀ ਆਮ ਜਿਹੜੇ ਘਰੇਲੂ ਖਪਤਕਾਰ ਆ ਜਿਹਦੇ ਵਿੱਚ ਤੁਸੀਂ ਵੀ ਆਉਂਦੇ ਆ ਅਸੀਂ ਵੀ ਆਉਂਦੇ ਆ ਸਾਰੇ ਆਉਂਦੇ ਆ ਸੋ ਕਹਿਣ ਦਾ ਭਾਵ ਇਹ ਕਿ ਪੰਜਾਬ ਦੇ ਵਿੱਚ ਬਿਜਲੀ ਸਸਤੀ ਕਰਨ ਦੀ ਗੱਲ ਕਰ ਦਿੱਤੀ ਗਈ ਹੈ ਇਹ ਇਵੇਂ ਹੀ ਸਸਤੀ ਹੋਣੀ ਸੀ ਤੁਹਾਨੂੰ ਚੇਤੇ ਹੋਣਾ 2 ਕੁ ਮਹੀਨੇ ਪਹਿਲਾਂ ਆਪਾਂ ਇਹਨਾਂ ਹੀ ਖਬਰਾਂ ਦੇ ਵਿੱਚ ਸਾਂਝ ਪਾਈ ਸੀ ਗੱਲ ਦੀ ਵੀ ਜਦੋਂ ਚੋਣਾਂ ਸਿਰ ਤੇ ਆਉਣਗੀਆਂ ਜਾਂ ਤਾਂ ਇਹ ਬਿਜਲੀ ਸਸਤੀ ਕਰਨਗੇ ਤੇ ਜਾਂ ਫਿਰ ਇਹ ਤੇਲ ਦੀਆਂ ਕੀਮਤਾਂ ਤੇ ਵੈਟ ਘਟਾਉਣਗੇ ਜੇ ਦੇਖੋ ਜੀ ਅਸੀਂ ਕਿਸਾਨੀ ਦੇ ਲਈ ਡੀਜ਼ਲ ਸਸਤਾ ਕਰਤਾ ਅਸੀਂ ਆਮ ਲੋਕਾਂ ਦੇ ਲਈ ਆਪਦੇ ਹਿੱਸੇ ਦਾ ਡੀਜ਼ਲ ਸਸਤਾ ਕਰਤਾ ਪੈਟਰੋਲ ਸਸਤਾ ਕਰਤਾ ਪਰ ਇਹਨਾਂ ਨੇ ਬਿਜਲੀ ਕੀਮਤਾਂ ਜਿਹੜੀ ਉਹ ਸਸਤੀ ਕਰਨ ਦੀ ਗੱਲ ਕੀਤੀ ਹੈ ਕੱਲ ਜਿਹੜਾ ਚੰਨੀ ਸਾਹਿਬ ਨੇ ਇਹ ਐਲਾਨ ਕੀਤਾ ਇਹਦੇ ਬਾਬਤ ਪਰਸੋਂ ਟਵਿੱਟਰ ਦੇ ਉੱਤੇ ਕਹਿਤਾ ਸੀ ਕਹਿੰਦੇ ਸੀ ਜੀ ਕਿ 1 ਨਵੰਬਰ ਨੂੰ ਅਸੀਂ ਸ਼ਾਮ ਵੇਲੇ ਪੰਜਾਬ ਦੇ ਲੋਕਾਂ ਨੂੰ ਦੀਵਾਲੀ ਦਾ ਇੱਕ ਤੋਹਫਾ ਦੇਣ ਲੱਗੇ ਹਾਂ ਭਾਈ ਤੁਸੀਂ ਤੋਹਫਾ ਦਿੱਤਾ ਤੁਹਾਡਾ ਧੰਨਵਾਦ ਪਰ ਇਹ 2 ਕੁ ਮਹੀਨੇ ਤੋਹਫਾ ਕਿਉਂ ਦਿੱਤਾ ਸਵਾਲ ਇਹ ਹੈ ਤੇ ਨਾਲੇ ਗੱਲ ਇਹ ਹੈ ਜੀ ਕਿ ਜੇਕਰ ਅਸੀਂ ਮਹਿੰਗੇ ਭਾਅ ਦੀ ਬਿਜਲੀ ਖਰੀਦਦੇ ਹਾਂ ਵੱਖ ਵੱਖ ਨਿੱਜੀ ਥਰਮਲ ਪਲਾਂਟਾਂ ਤੋਂ ਤਾਂ ਇਹ ਚੰਨੀ ਸਾਹਿਬ ਆਪਦੀ ਜੇਬ ਦੇ ਵਿੱਚੋਂ ਬਾਕੀ ਪੈਸਾ ਦਾ ਭੁਗਤਾਨ ਕਰਨਗੇ ਜਾਂ ਸਾਡਾ ਹੀ ਕੰਨ ਕਿਸੇ ਹੋਰ ਪਾਸੇ ਵਰੋੜਦੇ ਜੀ ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਪਰ ਇਸ ਤੋਂ ਬਾਅਦ ਵਿੱਚ ਸਸਤੀ ਬਿਜਲੀ ਦੇ ਐਲਾਨ ਤੋਂ ਬਾਅਦ ਚੰਨੀ ਸਾਹਿਬ ਨੂੰ ਘੇਰਾ ਤਾਂ ਪਿਆ ਹੀ ਹੈ ਉਧਰ ਸਿੱਧੂ ਸਾਹਿਬ ਨੇ ਫਿਰ ਤੋਂ ਆਪਣੀ ਹੀ ਸਰਕਾਰ ਦੇ ਉੱਪਰ ਸਵਾਲ ਖੜੇ ਕੀਤੇ ਨੇ ਆਪਣੀ ਹੀ ਸਰਕਾਰ ਰਗੜਤੀ ਬਿਲਕੁਲ ਜੀ ਗੱਲ ਸਹੀ ਹੈ ਕਿਉਂਕਿ ਨਵਜੋਤ ਸਿੰਘ ਸਿੱਧੂ ਇੱਕ ਧਾਰਮਿਕ ਪ੍ਰੋਗਰਾਮ ਦੇ ਵਿੱਚ ਬੋਲ ਰਹੇ ਆ ਸ਼ਾਇਦ ਤੁਸੀਂ ਵੀ ਤੇ ਸਾਡੇ ਬਾਕੀ ਸਰੋਤਿਆਂ ਨੇ ਵੀ ਵੀਡੀਓ ਦੇਖੀ ਹੋਵੇ ਲਾਲ ਰੰਗ ਦੀ ਚੁੰਨੀ ਉਹਨਾਂ ਨੇ ਗਲ 'ਚ ਪਾਈ ਹੈ ਤੇ ਮੱਥੇ 'ਤੇ ਲਾਲ ਰੰਗ ਦਾ ਟਿੱਕਾ ਲਾਇਆ ਹੋਇਆ ਉਹ ਇੱਕ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਗਏ ਹੋਏ ਆ
ਇੱਥੇ 20-22 ਮਿੰਟ ਬੋਲੇ ਆ ਤੇ ਆਪਦੀ ਸਰਕਾਰ ਦੇ ਭੇਤ ਖੋਲੇ ਆ। ਜੋ ਤੱਕ ਗੱਲਾਂ ਕਹੀਆਂ ਨਵਜੋਤ ਸਿੰਘ ਸਿੱਧੂ ਨੇ ਤੇ ਮੈਂ ਬਹੁਤੀਆਂ ਗੱਲਾਂ ਦੇ ਨਾਲ ਸਹਿਮਤ ਹਾਂ, ਕਿਉਂਕਿ ਉਹਨਾਂ ਨੇ ਇਹ ਗੱਲ ਆਖੀ ਜੀ, ਉਹ ਕਹਿੰਦੇ ਕਿ ਜਦੋਂ ਆ ਜੀ ਹੁਣ ਤੁਹਾਨੂੰ ਦੀਵਾਲੀ ਦਾ ਗਿਫਟ ਦੇਤਾ, ਕਹਿੰਦੇ ਜੀ ਖਜ਼ਾਨਾ ਭਰਿਆ ਹੋਇਆ, ਜੇ ਖਜ਼ਾਨਾ ਭਰਿਆ ਹੋਇਆ ਤਾਂ ਫਿਰ ਤੁਸੀਂ PTT ਅਧਿਆਪਕਾਂ ਦੇ 50-50 ਹਜ਼ਾਰ ਰੁਪਇਆ ਤਨਖਾਹ ਕਰਦੇ ਹੋ, ਫਿਰ ਤੁਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਿਉਂ ਨਹੀਂ ਕਰਦੇ, ਫਿਰ ਤੁਸੀਂ ਪੈਨਸ਼ਨਾਂ ਵੇਲੇ ਸਿਰ ਕਿਉਂ ਨਹੀਂ ਦਿੰਦੇ ਜੇ ਖਜ਼ਾਨਾ ਭਰਿਆ ਹੋਇਆ ਤਾਂ। ਤੁਸੀਂ ਕਹਿੰਦੇ ਨੇ ਜੀ ਇਹ ਦੀਵਾਲੀ ਦਾ ਤੋਹਫਾ, 4.5 ਸਾਲ ਲੋਕਾਂ ਨੂੰ ਲੁੱਟੋ ਤੇ ਅਖੀਰਲੇ 2 ਮਹੀਨੇ ਤੁਸੀਂ ਲੋਕਾਂ ਨੂੰ ਕਹਿ ਕਿ ਤੁਹਾਨੂੰ ਆਹ ਦਿੱਤਾ, ਤੁਹਾਨੂੰ ਉਹ ਦਿੱਤਾ, ਤੁਹਾਨੂੰ ਐਂ ਦਿੱਤਾ, ਤੁਹਾਨੂੰ ਉਹ ਦਿੱਤਾ, ਫਿਰ ਤੁਸੀਂ ਆਹ ਕੰਮ ਸ਼ੁਰੂ ਕਰ ਦਿਓ। ਤੇ ਨਾਲ ਹੀ ਨਵਜੋਤ ਸਿੱਧੂ ਨੇ ਗੱਲ ਕਹੀ ਹੈ ਵੀ ਇਹ ਲੱਗਦਾ ਇਉਂ ਆ ਵੀ ਸਾਰੀਆਂ ਪਾਰਟੀਆਂ ਨੇ ਸੋਚ ਲਿਆ ਵੀ ਬਸ ਚੋਣਾਂ ਜਿੱਤਣ ਦੇ ਲਈ ਅਸੀਂ ਕੁਝ ਵੀ ਕਹਿਣਾ, ਤੇ ਭਾਈ ਪੰਜਾਬ ਦਾ ਬਣੂਗਾ ਕੀ, ਪੰਜਾਬ ਦੇ ਸਿਰ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਚੜਿਆ ਪਿਆ। ਤੇ ਇੱਕ ਗੱਲ ਹੋਰ ਕਹੀ ਹੈ ਵੀ ਮੈਂ ਜੇਕਰ ਦੁਬਾਰਾ ਚੋਣ ਜਿੱਤ ਗਿਆ ਤਾਂ ਫਿਰ ਤੁਸੀਂ ਦੇਖੋ ਜੀ, ਮੈਂ ਜ਼ਿੰਦਗੀ ਦੇ ਵਿੱਚ ਕਦੇ ਦੂਰੀ ਪੈਨਸ਼ਨ ਨਹੀਂ ਲੈਣੀ, ਨਾ ਮੇਰੀ ਘਰਵਾਲੀ ਲਊ। ਪਰ ਇਹ ਲੋਕ ਕਿਉਂ ਨਹੀਂ ਐਲਾਨ ਕਰਦੇ, ਉਹ ਕਹਿੰਦੇ ਸਾਰੀ ਜਿਹੜੀ ਉਮਰ ਆ ਉਹ ਉਹਦੇ ਉਹਨੂੰ ਢਾ ਲਿਓ, ਉਹਦੀ ਪਿੱਠ ਲਵਾ ਦਿਓ, ਉਹਨੂੰ ਲੰਮਾ ਪਾ ਲਓ, ਉਹਨੂੰ ਐਂ ਕਰ ਦਿਓ, ਇਹਨੂੰ ਐਂ ਕਰ ਦਿਓ। ਤੇ ਨਾਲ ਹੀ ਸਿੱਧੂ ਨੇ ਗੱਲ ਕਹੀ ਹੈ ਨਾ ਤਾਂ ਮੈਂ ਝੂਠੀਆਂ ਸਹੁੰਆਂ ਖਾਵਾਂ ਤੇ ਨਾ ਹੀ ਹੋਰ ਗੱਲਾਂ ਕਰਾਂ, ਪਰ ਪੰਜਾਬ ਦੇ ਲਈ ਕੌਣ ਕੀ ਕਰਦਾ ਇਹਦੇ ਬਾਰੇ ਜਾਣਕਾਰੀ ਦਿਓ। ਕਿਉਂਕਿ ਪਿਛਲੇ ਦਿਨ ਚੰਨੀ ਹੋਰਾਂ ਨੇ ਗੱਲ ਕਹੀ ਸੀ ਜੀ ਕਿ ਖਜ਼ਾਨਾ ਪੂਰੀ ਤਰ੍ਹਾਂ ਭਰਿਆ, ਇਹ ਕਦੇ ਖਾਲੀ ਨਹੀਂ ਹੁੰਦਾ। ਸਿੱਧੂ ਨੇ ਇਹਦੇ ਉੱਤੇ ਵਾਰ ਕੀਤਾ ਪਿਛਲੇ ਕਈ ਦਿਨਾਂ ਤੋਂ, ਚੰਨੀ ਹੋਰੀ ਕਹਿ ਰਹੇ ਦੀਵਾਲੀ ਦਾ ਤੋਹਫਾ ਦੇਵਾਂਗੇ, ਸਿੱਧੂ ਨੇ ਇਹਦੇ ਉੱਤੇ ਵਾਰ ਕੀਤਾ। ਇਹਦਾ ਅਰਥ ਇਹ ਹੋਇਆ ਕਿ ਸਾਰਾ ਕੁਝ ਕਾਂਗਰਸ ਦੇ ਵਿੱਚ ਠੀਕ ਹਾਲੇ ਵੀ ਨਹੀਂ, ਪੈਰ ਮਿਧਣ ਦਾ ਸਿਲਸਿਲਾ ਹਾਲੇ ਵੀ ਜਾਰੀ ਹੈ, ਚੰਨੀ ਨੂੰ ਘੇਰਾ ਪਾਉਣਾ ਸਿੱਧੂ ਦੇ ਵੱਲੋਂ ਹਾਲੇ ਵੀ ਜਾਰੀ ਹੈ। ਹਾਲਾਂਕਿ ਖ਼ਬਰਾਂ ਇਹ ਵੀ ਆਉਣ ਲੱਗ ਰਹੀਆਂ ਕਿ ਹੁਣ ਸਿੱਧੂ ਨੂੰ ਕਹਿ ਦਿੱਤਾ ਗਿਆ ਜੀ ਕਿ ਤੁਸੀਂ ਸਿਰਫ ਆਪਦੀ ਪਾਰਟੀ ਦੀ ਪ੍ਰਧਾਨਗੀ ਦੇ ਤੌਰ ਦੇ ਉੱਤੇ ਜ਼ਿੰਮੇਵਾਰੀ ਅਦਾ ਕਰਨੀ ਆ, ਤੁਸੀਂ ਕਾਂਗਰਸ ਦੇ ਕੰਮ ਕਾਜ ਦੇ ਵਿੱਚ ਦਖਲ ਦੇਣਾ ਨਹੀਂ। ਪਰ ਸਿੱਧੂ ਹੋਰਾਂ ਦੇ ਵੱਲੋਂ ਉਹ ਗੱਲ ਫਿਰ ਵੀ ਕੀਤੀ ਜਾ ਰਹੀ ਆ, ਉਹ ਦਖਲ ਦੇਣ ਦਾ ਸਿਲਸਿਲਾ ਹਾਲੇ ਵੀ ਜਾਰੀ ਹੈ। ਉਹ ਆਪਣੀ ਸਰਕਾਰ ਦੇ ਉੱਤੇ ਕਟਾਕਸ਼ ਕਰਦੇ ਆ, ਜੇ ਤਾਂ ਉਹ ਕਹਿੰਦੇ ਵੀ 4.5 ਸਾਲ ਸਾਡੀ ਪਾਰਟੀ ਨੇ ਕੁਝ ਵੀ ਕੀਤਾ ਤਾਂ ਆਪਾਂ ਕਹਿੰਦੇ ਵੀ ਚਲੋ ਉਹ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਕਹਿ ਰਹੇ ਆ, ਉਸ ਤੋਂ ਬਾਅਦ ਤਾਂ ਚੰਨੀ ਆਏ ਆ, ਪਰ ਉਹ ਤਾਂ ਦੀਵਾਲੀ ਦੀ ਗੱਲ ਵੀ ਕਰਦੇ ਆ, ਖਾਲੀ ਖਜ਼ਾਨੇ ਦੀ ਗੱਲ ਵੀ ਕਰਦੇ ਜਿਹੜਾ ਭਰ ਗਿਆ। ਇਹ ਵੀ ਕਹਿੰਦੇ ਆ ਵੀ ਆਖਰੀ 2 ਮਹੀਨਿਆਂ ਦੇ ਵਿੱਚ ਆਹ ਗੱਲ ਕਰਤੀ, ਆਹ ਗੱਲ ਕਰਤੀ। ਮੰਨਿਆ ਇਹ ਜਾ ਰਿਹਾ ਬਈ ਚੰਨੀ ਤੇ ਸਿੱਧੂ ਦਰਮਿਆਨ ਦੂਰੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਕਾਂਗਰਸ ਦਾ ਜਲੂਸ ਨਿਕਲੀ ਜਾਂਦਾ। ਸਿੱਧੂ ਦੇ ਬੇਸ਼ਕ ਮੁੱਦੇ ਸਹੀ ਆ, ਪਰ ਲੋਕਾਂ ਦਾ ਵੱਡਾ ਹਿੱਸਾ ਇਹ ਗੱਲ ਕਹਿੰਦਾ ਵੀ ਜਨਾਬ ਦੇਖੋ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਲਈ ਕੁਝ ਨਹੀਂ ਕੀਤਾ, ਤੁਸੀਂ ਇਹ ਗੱਲ ਕਹਿੰਦੇ ਆ, ਪਰੇ ਹੋ ਗਏ। ਚੰਨੀ ਸਾਹਿਬ ਵੀ ਕੁਝ ਨਹੀਂ ਕਰ ਰਹੇ, ਹਾਈਕਮਾਂਡ ਵੀ ਕੁਝ ਨਹੀਂ ਇਹਨਾਂ ਨੂੰ ਕਹਿ ਰਹੀ, ਪੰਜਾਬ ਦੇ ਮੁੱਦੇ ਜਿਉਂ ਦੀ ਤਿਉਂ ਆ। ਤੁਸੀਂ ਮਾਰ ਕੇ ਖੁੱਟ ਕਾਂਗਰਸ ਨੂੰ ਛੱਡ ਕੇ ਤੇ ਆਪਦੀ ਪਾਰਟੀ ਖੜੀ ਕਰ ਲਓ, ਤੁਸੀਂ ਪੰਜਾਬ ਦੇ ਲੋਕਾਂ ਦੀ ਅਗਵਾਈ ਕਰੋ, ਰਹਿਣਾ ਵੀ ਆਪਾਂ ਉਹਨਾਂ ਲੋਕਾਂ ਦੇ ਵਿੱਚ ਆ, ਨੁਕਸ ਵੀ ਉਹਨਾਂ ਲੋਕਾਂ ਦੇ ਵਿੱਚ ਹੀ ਕੱਢਣੇ ਆ। ਤੇ ਇਹ ਕੰਮ ਕਿੰਨਾ ਕੁ ਚਿਰ ਚੱਲੂਗਾ? ਜਿਹੜੇ ਮੁੱਦੇ ਸਿੱਧੂ ਸਾਹਿਬ ਚੁੱਕ ਰਹੇ ਆ ਉਹ ਤਾਂ ਮੁੱਦੇ ਆਪਾਂ ਵੀ ਚੁੱਕਦੇ ਹਾਂ, ਉਹ ਮੁੱਦੇ ਆਮ ਆਦਮੀ ਪਾਰਟੀ ਵੀ ਚੁੱਕਦੀ ਆ, ਅੱਜ ਦੀ ਤਰੀਕ ਦੇ ਵਿੱਚ ਉਹ ਮੁੱਦੇ ਹਰ ਵਿਅਕਤੀ ਚੁੱਕ ਰਿਹਾ, ਪਰ ਇਕੱਲੇ ਮੁੱਦੇ ਚੁੱਕਣਾ ਮੁੱਦੇ ਦਾ ਹੱਲ ਨੀਗਾ। ਇਸ ਕਰਕੇ ਸਿੱਧੂ ਸਾਹਿਬ ਨੂੰ ਕੋਈ ਵੱਡਾ ਫੈਸਲਾ ਕਰਨਾ ਚਾਹੀਦਾ। ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਕਿਉਂਕਿ ਆਮ ਲੋਕ ਵੀ ਸਾਰੇ ਮੁੱਦੇ ਚੁੱਕ ਰਹੇ ਨੇ, ਪਰ ਸਿੱਧੂ ਸਾਹਿਬ ਤਾਂ ਸਰਕਾਰ ਦੇ ਵਿੱਚ ਨੇ, ਉਹਨਾਂ ਨੂੰ ਕੁਝ ਨਾ ਕੁਝ ਕਰਕੇ ਦਿਖਾਉਣਾ ਚਾਹੀਦਾ ਹੈ। ਖੈਰ ਅੱਗੇ ਵੱਧਦੇ ਹਾਂ ਜੀ, ਅਰਵਿੰਦ ਕੇਜਰੀਵਾਲ ਹੋਰਾਂ ਦੀ ਗੱਲ ਕਰਦੇ ਹਾਂ। ਅਰਵਿੰਦ ਕੇਜਰੀਵਾਲ ਖਿਲਾਫ ਬਠਿੰਡਾ ਦੇ ਵਿੱਚ ਕੇਸ ਦਰਜ ਹੋਇਆ ਜੀ, ਕਿਉਂ? ਦੇਖੋ ਜੀ, ਅਰਵਿੰਦ ਕੇਜਰੀਵਾਲ ਦੇ ਖਿਲਾਫ ਬਠਿੰਡੇ 'ਚ ਪਰਚਾ ਦਰਜ ਹੋਇਆ ਮਾਣਹਾਨੀ ਦਾ। ਪਿਛਲੇ ਦਿਨੀ ਜਦੋਂ ਕੇਜਰੀਵਾਲ ਹੋਰੀ 2 ਦਿਨ ਦੇ ਲਈ ਪੰਜਾਬ ਦੌਰੇ 'ਤੇ ਆਏ ਸੀ ਤਾਂ ਇੱਕ ਦਿਨ ਉਹਨਾਂ ਨੇ ਬਠਿੰਡੇ ਦੇ ਵਪਾਰੀਆਂ ਵਾਸਤੇ ਕੱਢਿਆ ਸੀ। ਉਹ ਬਠਿੰਡੇ ਦੇ ਵਿੱਚ ਗਏ, ਵਪਾਰੀਆਂ ਨੂੰ ਉੱਥੇ ਮੀਟਿੰਗ ਕਰਕੇ ਉਹਨਾਂ ਨੇ ਸੰਬੋਧਨ ਕੀਤਾ। ਉਹਨਾਂ ਨੇ ਵਪਾਰੀਆਂ ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਮੌਕਾ ਭਾਜਪਾ ਨੂੰ ਵੀ ਦੇ ਕੇ ਦੇਖ ਲਿਆ, ਅਕਾਲੀਆਂ ਨੂੰ ਵੀ, ਤੁਸੀਂ ਮੌਕਾ ਕਾਂਗਰਸ ਨੂੰ ਵੀ ਦੇ ਕੇ ਦੇਖ ਲਿਆ ਕਿ ਐਤਕੀ 2022 ਦੇ ਵਿੱਚ ਮੌਕਾ ਸਾਨੂੰ ਦੇ ਕੇ ਦੇਖੋ, ਤੁਹਾਡੇ ਨਾਲ ਵਾਅਦਾ ਕਰਦੇ ਹਾਂ ਜੀ ਕਿ ਤੁਹਾਡੇ ਉੱਤੇ ਗੁੰਡਾ ਟੈਕਸ ਨਹੀਂ ਲੱਗੂਗਾ ਜਿਵੇਂ ਕਿ ਵੱਖ ਵੱਖ ਰਾਜਨੀਤਿਕ ਪਾਰਟੀਆਂ ਲਾਉਂਦੀਆਂ, ਤੇ ਤੁਸੀਂ ਪੈਸੇ ਦਿੰਦੇ ਨਹੀਂ ਉਹਨਾਂ ਨੂੰ, ਤੁਹਾਨੂੰ ਵਪਾਰ ਕਰਨ ਦੇ ਵਿੱਚ ਪੰਜਾਬ ਦੇ ਵਿੱਚ ਮਜ਼ਾ ਆਊਗਾ, ਤੁਹਾਨੂੰ ਆਪਣਾ ਕਾਰੋਬਾਰ ਵਧਾ ਕੇ ਚੰਗਾ ਲੱਗੂਗਾ ਕਿਉਂਕਿ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ ਹਰ ਪੱਖ ਤੋਂ। ਫਿਰ ਉਹਨਾਂ ਨੇ ਇਹ ਗੱਲ ਕਹੀ ਸੀ ਜੀ ਕਿ ਅਸੀਂ ਬਠਿੰਡੇ ਦੇ ਵਪਾਰੀਆਂ ਤੋਂ ਜੋ ਜੋ ਟੈਕਸ ਹਟਾ ਦਿਆਂਗੇ। ਇਹ ਜੋ ਜੋ ਟੈਕਸ ਦਾ ਰੌਲਾ ਪਿਆ ਸੀ ਕਿਉਂਕਿ ਜੋ ਜੋ ਹੈਗਾ ਮਨਪ੍ਰੀਤ ਬਾਦਲ ਦੇ ਸਾਰੇ ਦਾ ਨਾਂ, ਉਹਦੇ ਨਾਂ ਪੂਰਾ ਹੈਗਾ ਜੀ ਜੈਜੀਤ ਸਿੰਘ ਜੌਲ, ਸ਼ਾਰਟ ਨੇਮ ਉਹਦਾ ਹੈਗਾ ਜੋਜੋ। ਜੋਜੋ ਟੈਕਸ ਵਾਲੀ ਗੱਲ ਜਦੋਂ ਕੀਤੀ ਕੇਜਰੀਵਾਲ ਨੇ ਮੀਡੀਆ ਦੇ ਵਿੱਚ ਆ ਗਈ ਤੇ ਅਗਲੇ ਦਿਨ ਖਬਰ ਆਈ ਜੀ ਕਿ ਜੈਜੀਤ ਜੌਲ ਨੇ ਕਿਹਾ
ਕਿ ਜੀ ਮੈਂ ਮਾਣਹਾਨੀ ਦਾ ਕੇਸ ਕਰੂੰਗਾ ਅਰਵਿੰਦ ਕੇਜਰੀਵਾਲ ਦੇ ਉੱਤੇ, ਇਹਨੇ ਮੇਰੇ ਮਾਣ ਦੀ ਹਾਨੀ ਕੀਤੀ ਆ, ਮੇਰੇ ਨਾਂ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਕੱਲ ਉਹਨੇ ਕੇਸ ਦਰਜ ਕਰਵਾਤਾ ਮਾਣਹਾਨੀ ਦਾ, ਤੇ ਪਿਛਲੇ ਜਿਹੜੀ ਜੈਜੀਤ ਗੌਰ ਨੇ ਵੀ ਗੱਲ ਕਹੀ ਸੀ ਵੀ ਮੈਂ ਜਦੋਂ ਕੇਸ ਕਰਵਾ ਦੂੰਗਾ ਤੇ ਫਿਰ ਮੈਂ ਕੇਜਰੀਵਾਲ ਦੀ ਮਾਫ਼ੀ ਹੀ ਕਬੂਲ ਕਰੂੰਗਾ, ਕਿਉਂਕਿ ਆਪਾਂ ਜਾਣਦੇ ਹਾਂ ਵੀ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਵੀ ਦੋਸ਼ ਲਾਏ ਸੀਗੇ ਨਸ਼ੇ ਦੇ ਮਾਮਲੇ ਦੇ, ਪਰ ਬਾਅਦ ਦੇ ਵਿੱਚ ਮਜੀਠੀਏ ਤੋਂ ਮਾਫ਼ੀ ਮੰਗ ਲਈ ਸੀਗੀ ਕੇਜਰੀਵਾਲ ਨੇ। ਉਦੋਂ ਉਹਨਾਂ ਨੇ ਇਹ ਸਫਾਈ ਦਿੱਤੀ ਸੀ ਜੀ ਕਿ ਮੈਂ ਪੂਰੇ ਭਾਰਤ ਦੇ ਵਿੱਚ ਵੱਖ ਵੱਖ ਥਾਵਾਂ ਦੇ ਉੱਤੇ ਕੇਸ ਕਈ ਹੋਏ ਮੇਰੇ ਖਿਲਾਫ਼, ਤੇ ਮੈਂ ਤਰੀਕਾ ਭੁਗਤਦਾ, ਤੇ ਮੈਂ ਸਿਰਫ਼ ਤੇ ਸਿਰਫ਼ ਹੁਣ ਦਿੱਲੀ ਦੇ ਵਿੱਚ ਲੋਕਾਂ ਦੇ ਮਸਲੇ ਹੱਲ ਕਰਨ ਦੇ ਲਈ ਸਮਾਂ ਕੱਢਣਾ ਤੇ ਬਾਕੀ ਸਾਰੇ ਕੇਸਾਂ ਨੂੰ ਮੈਂ ਨਿਬੇੜ ਦਿੱਤਾ। ਸੋ ਪਰ ਜੈਜੀਤ ਗੌਰ ਨੇ ਕਿਹਾ ਜੀ ਕਿ ਮੈਂ ਮਾਫ਼ ਨਹੀਂ ਕਰੂੰਗਾ, ਬਾਕੀ ਦੇਖੋ ਜੀ ਇਹ ਮਾਮਲਾ ਕੀ ਮੋੜ ਕੱਢਦਾ, ਪਰ ਕੱਲ੍ਹ ਕੇਸ ਦਰਜ ਕਰਵਾ ਦਿੱਤਾ ਗਿਆ ਮਾਨਹਾਨੀ ਦਾ। ਜੀ ਸਰ, ਉਧਰ ਖਬਰਾਂ ਆ ਰਹੀਆਂ ਸੀ ਕਿ ਐਡਵੋਕੇਟ ਜਨਰਲ ਨੇ ਅਸਤੀਫਾ ਦੇ ਦਿੱਤਾ, ਜਿਸ ਤੋਂ ਬਾਅਦ ਵਿੱਚ ਹੁਣ ਕਹਿੰਦੇ ਅਸਤੀਫੇ ਤੇ ਭੰਬਲ ਭੂਸਾ ਬਰਕਰਾਰ ਹੈ ਜੀ। ਹਾਂ ਬਿਲਕੁਲ ਜੀ, ਅਸਤੀਫੇ ਦੇ ਉੱਤੇ ਫਿਲਹਾਲ ਤਾਂ ਭੰਬਲ ਭੂਸਾ ਹੀ ਬਰਕਰਾਰ ਹੈ, ਕਿਉਂਕਿ ਕੁਝ ਕਨਫਰਮ ਨਹੀਂ ਹੋ ਰਿਹਾ ਜੀ ਕਿ ਅਸਤੀਫਾ ਦਿੱਤਾ ਕਿ ਨਹੀਂ ਦਿੱਤਾ। ਉਹਦਾ ਕਾਰਨ ਇਹ ਹੈਗਾ ਜੀ ਕਿ ਪਹਿਲਾਂ ਤਾਂ ਪਤਾ ਲੱਗਾ ਜੀ ਕਿ ਐਡਵੋਕੇਟ ਜਨਰਲ ਏ ਪੀ ਐਸ ਦਿਓਲ ਆ ਜਿਹੜੇ, ਉਹਨਾਂ ਨੇ ਅਸਤੀਫਾ ਦਿੱਤਾ। ਫਿਰ ਖਬਰ ਆਈ ਜੀ ਕਿ ਨਹੀਂ, ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਫਿਰ ਖਬਰ ਆਈ ਵੀ ਕੁਝ ਕਹਿ ਨਹੀਂ ਸਕਦੇ, ਕੀ ਪਤਾ ਅਸਤੀਫਾ ਦਿੱਤਾ ਹੀ ਹੋਵੇ। ਇੱਦਾਂ ਦੀਆਂ ਖਬਰਾਂ ਜੀ ਕਈ ਪ੍ਰਕਾਰ ਦੀਆਂ ਆ ਰਹੀਆਂ, ਪਰ ਪਤਾ ਲੱਗਾ ਜੀ ਕਿ ਹੁਣ ਐਡਵੋਕੇਟ ਜਨਰਲ ਨੇ ਕਿਹਾ ਜੀ ਕਿ ਮੈਂ ਅਸਤੀਫਾ ਨਹੀਂ ਦਿੱਤਾ, ਇਹ ਤਾਂ ਐਵੇਂ ਅਫਵਾਹ ਫੈਲੀ ਹੈ। ਪਰ ਅੰਦਰੂਨੀ ਖਬਰ ਇਹ ਪ੍ਰਾਪਤ ਹੋਈ ਹੈ ਵੀ ਕਾਂਗਰਸ ਹਾਈਕਮਾਂਡ ਨੇ ਚਰਨਜੀਤ ਚੰਨੀ ਨੂੰ ਕਹਿਤਾ ਵੀ ਐਡਵੋਕੇਟ ਜਨਰਲ ਨੂੰ ਹਟਾ ਦਿੱਤਾ ਜਾਵੇ, ਸਿੱਧੂ ਦੀ ਨਾਰਾਜ਼ਗੀ ਦੂਰ ਕਰ ਦਿੱਤੀ ਜਾਵੇ, ਕਿਉਂਕਿ ਸਿੱਧੂ ਨੇ ਦੋ ਮੁੱਦੇ ਚੁੱਕੇ ਸੀ। ਇੱਕ ਤਾਂ ਡੀ ਜੀ ਪੀ ਇਕਬਾਲਪ੍ਰੀਤ ਸਿੰਘ ਸਹੋਤਰਾ ਦੀ ਨਿਯੁਕਤੀ ਗਲਤ ਕੀਤੀ ਉਹਨਾਂ ਨੇ ਕਿਹਾ, ਦੂਜਾ ਐਡਵੋਕੇਟ ਜਨਰਲ ਦਿਓਲ ਦੀ ਨਿਯੁਕਤੀ ਗਲਤ ਹੋਈ ਹੈ। ਹਾਈਕਮਾਂਡ ਕਹਿੰਦੀ ਵੀ ਚਲੋ ਇੱਕ ਜਣੇ ਨੂੰ ਬਦਲ ਦਈਏ, ਪਰ ਚੰਨੀ ਮੁੜੀ ਇਹ ਨਹੀਂ ਚਾਹੁੰਦੇ ਵੀ ਸਿੱਧੂ ਨੂੰ ਸਿਹਰਾ ਜਾਵੇ, ਇਹਦਾ ਕ੍ਰੈਡਿਟ ਜਾਵੇ। ਉਹ ਚਾਹੁੰਦੇ ਜੀ ਕਿ ਚਲੋ ਬਦਲ ਤਾਂ ਦਿੰਦੇ ਆ, ਪਰ ਸਿਹਰਾ ਲੈਣ ਦੀ ਜਿਹੜੀ ਗੱਲ ਹੈ ਉਹ ਖਤਮ ਹੋ ਜਾਵੇ ਵਿੱਚੋਂ। ਸੋ ਮੰਨਿਆ ਜਾ ਰਿਹਾ ਜੀ ਕਿ ਵੱਖ ਵੱਖ ਸਿੱਖ ਜਥੇਬੰਦੀਆਂ ਦੇ ਕਹਿਣ ਦੇ ਉੱਤੇ ਏ ਪੀ ਐਸ ਦਿਓਲ ਨੂੰ ਬਦਲਿਆ ਗਿਆ, ਇਹ ਪ੍ਰਭਾਵ ਜਾਵੇ ਤੇ ਸਿੱਧੂ ਦੀ ਚੜ੍ਹ ਨਾ ਮੱਚੇ ਵੀ ਭਾਈ ਸਿੱਧੂ ਨੇ ਵਿਰੋਧ ਕੀਤਾ ਤਾਂ ਦੇਖੋ ਆਹ ਵੀ ਬਦਲਾਤਾ, ਇੱਦਾਂ ਦਾ ਪ੍ਰਭਾਵ ਨਾ ਜਾਵੇ। ਉੱਦਾਂ ਮੰਨਿਆ ਜਾ ਰਿਹਾ ਜੀ ਕਿ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਇਸ ਗੱਲ ਦੀ ਨਸ਼ਰ ਹੋ ਜਾਣਾ ਕਿ ਐਡਵੋਕੇਟ ਜਨਰਲ ਦਿਓਲ ਆ ਜਿਹੜੇ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਕੋਈ ਹੋਰ ਐਡਵੋਕੇਟ ਜਨਰਲ ਲਾਉਣ ਦੀ ਤਿਆਰੀ ਹੈਗੀ ਆ। ਸੋ ਇਸ ਗੱਲ ਤੇ ਵੀ ਪਤਾ ਇਹ ਲੱਗਦਾ ਜੀ ਕਿ ਕਾਂਗਰਸ ਹੈ ਜਿਹੜੀ ਉਹਦੇ ਵਿੱਚ ਸਾਰਾ ਕੁਝ ਇਕਜੁੱਟ ਨਹੀਂ। ਮੈਂ ਤਾਂ ਇਹ ਸੋਚਦਾ ਵੀ ਜਦੋਂ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰਨੇ ਆ ਤੇ ਉਦੋਂ ਇਹਨਾਂ ਨੇ ਆਪਦੇ ਮਸਲੇ ਹੱਲ ਨਹੀਂ ਹੁੰਦੇ ਤੇ ਇਹਨਾਂ ਨੇ ਪੰਜਾਬ ਦਾ ਕੀ ਹੱਲ ਕਰਨਾ ਜੀ। ਜੀ ਬਿਲਕੁਲ ਸਹੀ ਗੱਲ ਹੈ ਜੀ। ਉਧਰ ਟਿਕਰੀ ਬਾਰਡਰ ਦੇ ਉੱਪਰ ਜਿਹੜੀਆਂ ਸ਼ਹੀਦ ਬੀਬੀਆਂ ਨੇ ਉਹਨਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਵਾਸਤੇ ਧਰਨਾ ਸ਼ੁਰੂ ਹੋ ਗਿਆ ਜੀ। ਹਾਂ ਬਿਲਕੁਲ ਜੀ, ਅੱਜ ਤੋਂ ਯਾਨੀ ਕਿ 2 ਤਰੀਕ ਤੋਂ ਮਾਨਸਾ ਦੇ ਵਿੱਚ ਇਹ ਧਰਨਾ ਸ਼ੁਰੂ ਹੋ ਜਾਣਾ। ਉਹ ਗਿਆ ਕਹਿਣ ਦਾ ਭਾਵ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ। ਇਹ ਅਸਲ ਦੇ ਵਿੱਚ ਪਿਛਲੇ ਦਿਨੀ ਟਿਕਰੀ ਬਾਰਡਰ ਦੇ ਉੱਤੇ ਬਹਾਦਰਗੜ੍ਹ ਦੇ ਵਿੱਚ ਪੁਲ ਦੇ ਥੱਲੇ ਆਟੋ ਦੀ ਵੇਟ ਕਰ ਰਹੀਆਂ ਸੀ ਔਰਤਾਂ ਮਾਨਸੇ ਦੇ ਇੱਕ ਪਿੰਡ ਦੀਆਂ, ਤੇ ਉਹਨਾਂ ਨੇ ਬੱਸ ਅੱਡੇ ਵੱਲ ਆਉਣਾ ਸੀਗਾ। ਆਟੋ ਦੀ ਵੇਟ ਕਰਦੀਆਂ ਦੇ ਉੱਤੇ ਇੱਕ ਟਿੱਪਰ ਚੜ੍ਹ ਗਿਆ, ਉਹਦੇ ਵਿੱਚ 2 ਔਰਤਾਂ ਜ਼ਖਮੀ ਹੋ ਗਈਆਂ, 3 ਔਰਤਾਂ ਦੀ ਮੌਤ ਹੋ ਗਈ, 3 ਬਜ਼ੁਰਗ ਮਾਤਾਵਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੇ ਮੰਗ ਕੀਤੀ, ਉਗਰਾਹਾਂ ਸਾਹਿਬ ਨੇ ਵੀ ਇਹ ਗੱਲ ਕਹੀ ਵੀ ਇਹ ਲੱਗਦਾ ਜੀ ਕਿ ਸਾਜਿਸ਼ਨ ਹੋਇਆ ਸਾਰਾ ਕੁਝ, ਜਿਵੇਂ ਲਖੀਮਪੁਰ ਕਾਂਡ ਵਾਪਰਿਆ ਕਿਤੇ ਉਵੇਂ ਤਾਂ ਨਹੀਂ ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਮੰਗ ਕੀਤੀ ਜੀ ਕਿ 10 ਲੱਖ ਰੁਪਈਆ 1 ਟੱਬਰ ਨੂੰ, 1-1 ਜੀ ਨੂੰ ਨੌਕਰੀ, ਤੇ ਜਿੰਨਾ ਵੀ ਇਹਨਾਂ ਦੇ ਪਰਿਵਾਰਾਂ ਨੇ ਉੱਤੇ ਕਰਜ਼ਾ ਸਰਕਾਰੀ ਗੈਰ ਸਰਕਾਰੀ ਬੈਂਕਾਂ ਦਾ ਉਹ ਸਾਰਾ ਮਾਫ਼ ਕੀਤਾ ਜਾਵੇ, ਇਹ ਉਹਨਾਂ ਨੇ ਮੰਗ ਕੀਤੀ ਸੀ। ਪਰ ਪੰਜਾਬ ਦੀ ਸਰਕਾਰ ਨੇ 5-5 ਲੱਖ ਰੁਪਈਆ ਮ੍ਰਿਤਕਾਂ ਦੇ ਜੀਆਂ ਨੂੰ ਦੇਣ ਦਾ ਐਲਾਨ ਕਰਤਾ ਮਾਤਾਵਾਂ ਦੇ ਪਰਿਵਾਰਾਂ ਨੂੰ। ਪਰ ਕਿਸਾਨ ਜਥੇਬੰਦੀਆਂ ਨੇ ਗੱਲ ਕਹੀ ਹੈ ਜੀ ਕਿ ਨਹੀਂ, ਸਾਨੂੰ ਇਹ ਮੁਆਵਜ਼ਾ ਮਨਜ਼ੂਰ ਨਹੀਂ, 10 ਲੱਖ ਰੁਪਈਆ ਤੇ ਬਾਕੀ ਦੀਆਂ ਮੰਗਾਂ ਵੀ ਮੰਨੀਆਂ ਜਾਣ। ਸੋ ਅੱਜ ਤੋਂ ਧਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਅਣਮਿੱਥੇ ਸਮੇਂ ਦੇ ਲਈ। ਹੁਣ ਇਹ ਵਕਤ ਦੱਸੋ ਵੀ ਸਰਕਾਰ 5 ਨੂੰ 10 ਲੱਖ ਕਰਦੀ ਕਿ ਨਹੀਂ, ਬਾਕੀ ਮੰਗਾਂ ਮੰਨਦੀ ਕਿ ਨਹੀਂ। ਪਰ ਉਦਾਂ ਦੇਖੋ ਗੱਲ ਇਹ ਹੈ ਵੀ ਜਦੋਂ ਜਹਾਨ ਨੂੰ ਕੁਝ ਤੁਰ ਜਾਂਦਾ ਤੇ ਉਹਨਾਂ ਦੇ ਟੱਬਰ ਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਹੈ। ਕਈ ਲੋਕ ਇਹ ਵੀ ਗੱਲ ਕਹਿੰਦੇ ਆ ਕਿ ਜੀ ਇਹ ਤਾਂ ਮੌਤ ਕੁਦਰਤੀ ਆਈ ਆ, ਇਹ ਤਾਂ ਜੀ ਟਰਾਲਾ ਚੜ੍ਹ ਗਿਆ, ਇਹ ਕਿਹੜਾ ਕੋਈ ਸਾਜਿਸ਼ ਆ। ਪਰ ਮੈਨੂੰ ਨਾ ਇੱਕ ਗੱਲ ਕੇਜਰੀਵਾਲ ਹੋਰਾਂ ਦੀ ਉਸ ਦਿਨ ਵਧੀਆ ਲੱਗੀ, ਜਿਸ ਦਿਨ ਉਹਨਾਂ ਨੇ ਟਵੀਟ ਕੀਤਾ, ਉਹ ਗੱਲ ਮੈਨੂੰ ਤਸੱਲੀਜਨਕ ਲੱਗੀ। ਉਹ ਕਹਿੰਦੇ ਦੇਖੋ ਜੀ ਸਰਕਾਰ ਨੇ ਮਜਬੂਰ ਕੀਤੇ ਆ ਲੋਕ ਇੱਥੇ ਬੈਠਣ ਦੇ ਲਈ, ਤੇ ਤਾਂ ਬਾਰਡਰਾਂ ਤੇ ਆਏ ਆ ਨਾ। ਜੇ ਕਿਤੇ ਮਜਬੂਰ ਨਾ ਕੀਤੇ ਹੁੰਦੇ
ਤਾਂ ਉਹ ਇਸ ਤਰੀਕੇ ਦੇ ਨਾਲ ਸੜਕ ਹਾਦਸਿਆਂ ਦਾ ਜਾਂ ਟਿੱਪਰਾਂ ਦੇ ਥੱਲੇ ਆਉਣ ਦੀ ਕੋਈ ਗੱਲ ਨਾ ਸਾਹਮਣੇ ਆਉਂਦੀ। ਸੋ ਜਿਨ੍ਹਾਂ ਨੇ ਮਜਬੂਰ ਕੀਤੇ ਆ ਉਹਨਾਂ ਨੂੰ ਇਸ ਗੱਲ ਦੇ ਉੱਤੇ ਕੁੱਝ ਨਾ ਕੁੱਝ ਕਰਨਾ ਚਾਹੀਦਾ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਲਈ। ਜੀ ਬਿਲਕੁਲ ਸਰ, ਉਧਰ ਰਾਕੇਸ਼ ਟਕੈਤ ਹੋਰਾਂ ਨੇ ਵੀ ਐਲਾਨ ਕਰ ਦਿੱਤਾ ਸਰਕਾਰ ਨੂੰ, ਉਹਨਾਂ ਨੇ 26 ਨਵੰਬਰ ਤੱਕ ਦਾ ਅਲਟੀਮੇਟਮ ਦੇ ਦਿੱਤਾ ਹੈ 27 ਨਵੰਬਰ ਨੂੰ। ਉਹ ਕਹਿੰਦੇ ਜੇਕਰ ਮਸਲਾ ਹੱਲ ਉਦੋਂ ਤੱਕ ਨਾ ਹੋਇਆ ਤਾਂ ਟਰੈਕਟਰਾਂ ਦਾ ਦਿੱਲੀ ਵੱਲ ਕੂਚ ਹੋਏਗਾ। ਦੇਖੋ ਇੱਥੇ ਤਾਂ ਗੱਲ ਇਹ ਜੀ ਕਿ ਅੱਜ 2 ਤਰੀਕ ਆ ਤੇ ਹੁਣ ਤੋਂ 23 ਦਿਨ ਬਾਅਦ ਜਾਂ 24 ਦਿਨ ਬਾਅਦ 26 ਨਵੰਬਰ ਆ, ਤੇ 26 ਨਵੰਬਰ ਨੂੰ ਹੀ ਪਿਛਲੇ ਸਾਲ ਇਹ ਅੰਦੋਲਨ ਸ਼ੁਰੂ ਹੋਇਆ ਤੇ ਜੇਕਰ ਇਸ ਮਸਲੇ ਦਾ ਹੱਲ ਨਾ ਕੱਢਿਆ ਤਾਂ ਹੁਣ ਤੋਂ 23 ਦਿਨਾਂ ਬਾਅਦ ਇਹਨੂੰ 1 ਸਾਲ ਪੂਰਾ ਹੋ ਜਾਣਾ। ਦੂਜੀ ਮਹੱਤਵਪੂਰਨ ਗੱਲ ਕੀ ਆ, ਉਹ ਹੈਗੀ ਹੈ ਜੀ ਕਿ ਇਸ 1 ਸਾਲ ਦੇ ਵਿੱਚ ਸਾਡੇ ਦੇਸ਼ ਦੇ ਕਿਸਾਨਾਂ ਨੇ ਬਾਰਡਰਾਂ ਦੇ ਉੱਤੇ ਬੈਠਿਆਂ ਨੇ ਕੀ ਕੀ ਆਪਦੇ ਪਿੰਡੇ ਤੇ ਹੰਢਾਇਆ। ਬਹੁਤ ਕੁੱਝ ਹੰਢਾਇਆ, ਪੱਲੀਆਂ ਤੇ ਰਾਤਾਂ ਕੱਢੀਆਂ ਸਿਆਲਾਂ ਦੇ ਵਿੱਚ, ਟਰਾਲੀਆਂ ਦੇ ਵਿੱਚ ਸੁੱਤੇ ਗਰਮੀਆਂ ਦੀ ਰੁੱਤੇ, ਉੱਥੇ ਡੇਂਗੂ, ਉੱਥੇ ਮੱਛਰ, ਉੱਥੇ ਗੰਦ, ਉੱਥੇ ਗੋਡੇ ਗੋਡੇ ਪਾਣੀ, ਮੀਂਹ ਕਣੀ ਦੇ ਵੇਲੇ ਟੈਂਟ ਉੱਡ ਜਾਂਦੇ ਰਹੇ ਆ, ਅੱਗ ਲੱਗ ਜਾਂਦੀ ਰਹੀ ਆ, ਬਦਨਾਮ ਕਿਸਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਭੁੱਖਣ ਭਾਣੇ ਵੀ ਸੁੱਤੇ ਆ, ਰੁੜਦੇ ਫਿਰਦੇ ਰਹੇ ਆ, ਗਦੇਲੇ ਰਜਾਈਆਂ ਇਹਨਾਂ ਦੇ, ਸਿਆਲਾਂ ਦੀ ਵੀ ਪਰਵਾਹ ਨਹੀਂ ਕੀਤੀ, ਗਰਮੀ ਦੀ ਵੀ ਪਰਵਾਹ ਨਹੀਂ ਕੀਤੀ, ਮੀਂਹ ਦੀ ਵੀ ਪਰਵਾਹ ਨਹੀਂ ਕੀਤੀ, ਹੜ੍ਹ ਦੀ ਵੀ ਪਰਵਾਹ ਨਹੀਂ ਕੀਤੀ, ਤੇ ਇੱਥੇ ਰਹਿਣੇ ਨੇਰੀ ਝੱਖੜ ਝੁੱਲੇ ਦੀ ਵੀ ਪਰਵਾਹ ਨਹੀਂ ਕੀਤੀ, ਸਿਹੜੀ ਲੋਕ ਆ। ਸੋ ਜਿਹੜੀਆਂ ਰਾਕੇਸ਼ ਟਕੈਤ ਨੇ ਗੱਲਾਂ ਕਹੀਆਂ, ਮੇਰਾ ਖਿਆਲ ਹੈ ਜੀ ਕਿ ਇਹੋ ਜਿਹਾ ਤਿੱਖਾ ਫੈਸਲਾ ਕਰਨਾ ਸਮੇਂ ਦੀ ਲੋੜ ਬਣ ਜਾਣੀ ਹੈ ਜਾਂ ਬਣ ਚੁੱਕੀ ਹੈ। ਟਕੈਤ ਹੋਰਾਂ ਨੇ ਗੱਲ ਕਹੀ ਹੈ ਜੀ ਕਿ 26 ਨਵੰਬਰ ਤੱਕ ਜੇਕਰ ਆਉਂਦੇ 23-24 ਦਿਨਾਂ ਦੇ ਵਿੱਚ ਕੇਂਦਰ ਨੇ ਖੇਤੀ ਕਾਨੂੰਨ ਰੱਦ ਕਰਨ ਦੇ ਬਾਰੇ ਕੋਈ ਫੈਸਲਾ ਨਾ ਕੀਤਾ ਤਾਂ 27 ਨਵੰਬਰ ਨੂੰ ਅਸੀਂ ਪੂਰੇ ਦੇਸ਼ ਦੇ ਵਿੱਚੋਂ ਟਰੈਕਟਰ ਲਿਆ ਕੇ ਤੇ ਦਿੱਲੀ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲਾਂਗੇ, ਤੇ ਫਿਰ ਨਾ ਇਹ ਗੱਲ ਕਿਹਾ ਜਾਵੇ ਵੀ ਭਾਈ ਇਹਨਾਂ ਨੇ ਗਲਤ ਕੀਤਾ, ਹੁਣ ਅਸੀਂ ਤੁਹਾਨੂੰ 23-24 ਦਿਨ ਪਹਿਲਾਂ ਦੇ ਪਏ ਆ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਵੀ ਚਲੋ ਤੁਸੀਂ ਦੇਰ ਨਾਲ ਇਹ ਤਿੱਖਾ ਫੈਸਲਾ ਲੈਣ ਲੱਗੇ ਆ, ਪਰ ਇਹ ਫੈਸਲਾ ਬਿਲਕੁਲ ਦਰੁਸਤ ਆ ਤੇ ਇਹ ਫੈਸਲਾ ਇਵੇਂ ਹੀ ਲੈਣਾ ਚਾਹੀਦਾ ਜੀ। ਜੀ ਸਰ, ਉਧਰ ਟੀਟੂ ਬਾਣੀਆਂ ਇਹ ਨਾਂ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਟੀਟੂ ਬਾਣੀਆਂ ਨੇ ਕਹਿੰਦੇ ਡੀਸੀ ਦਫ਼ਤਰ ਮੋਹਰੇ ਆਪਣੀ ਹੱਟੀ ਖੋਲ ਲਈ ਹੈ। ਦੇਖੋ ਜੀ ਗੱਲ ਇਹ ਆ ਕਿ ਟੀਟੂ ਬਾਣੀਆਂ ਜਾਂ ਬਹੁਤ ਸਾਰੇ ਲੋਕ ਹੋਰ ਆ, ਉਹ ਆਪੋ ਆਪਣੇ ਤਰੀਕੇ ਦੇ ਨਾਲ ਵਿਅੰਗਮਈ ਤਰੀਕੇ ਦੇ ਨਾਲ ਸਰਕਾਰ ਦੇ ਉੱਤੇ ਕਟਾਕਸ਼ ਕਰਦੇ ਆ। ਕਟਾਕਸ਼ ਦਾ ਮਤਲਬ ਇਹੀ ਨਹੀਂ ਹੁੰਦਾ ਕਿ ਜੀ ਆਪਾਂ ਸਰਕਾਰ ਦਾ ਪੁਤਲਾ ਹੀ ਫੂਕਣਾ, ਕਟਾਕਸ਼ ਦਾ ਮਤਲਬ ਹੁੰਦਾ ਵੀ ਸ਼ਰਮ ਦੇਣਾ ਕਿਸੇ ਨੂੰ ਕਿ ਤੁਹਾਡੇ ਰਾਜ ਦੇ ਵਿੱਚ ਸਾਨੂੰ ਆਹ ਕੁੱਝ ਕਰਨ ਦੇ ਲਈ ਮਜਬੂਰ ਹੋਣਾ ਪੈ ਰਿਹਾ। ਤੁਹਾਨੂੰ ਚੇਤੇ ਹੋਊਗਾ ਪਿਛਲੀਆਂ ਚੋਣਾਂ ਦੇ ਮੌਕੇ ਟੀਟੂ ਬਾਣੀਏ ਨੇ ਲੁਧਿਆਣੇ ਤੋਂ ਚੋਣ ਲੜਨ ਦੇ ਲਈ ਜਿਹੜੀਆਂ ਵੀ ਉਹਨੂੰ ਹੁਣ ਤੱਕ ਸ਼ੀਲਡਾਂ ਮਿਲੀਆਂ ਜਾਂ ਜਿਹੜੇ ਸਨਮਾਨ ਮਿਲੇ ਆ, ਛੋਟੇ ਵੱਡੇ ਉਹਨਾਂ ਦੀ ਸੇਲ ਲਾਈ ਸੀ ਵੀ ਭਾਈ ਮੈਂ ਨਾਮਜ਼ਦਗੀ ਕਾਗਜ਼ ਦਾਖਲ ਕਰਨੇ ਆ, ਮੈਨੂੰ ਪੈਸਿਆਂ ਦੀ ਲੋੜ ਆ ਤੇ ਮੇਰੀਆਂ ਆਹ ਸਾਰੀਆਂ ਸ਼ੀਲਡਾਂ ਵਿਕਣ ਤੇ ਲਾਈਆਂ ਹੋਈਆਂ, ਇਹ ਮੈਂ ਚਾਹੁੰਦਾ ਮੇਰੀਆਂ ਵਿਕ ਜਾਣ ਤੇ ਮੈਂ ਕਾਗਜ਼ ਦਾਖਲ ਕਰਨ ਜੋਗੇ ਪੈਸੇ ਇਕੱਠੇ ਕਰ ਲਾਂ। ਗਰੀਬ ਬੰਦਾ ਉਹਦੇ ਕੋਲ ਕ੍ਰੀਏਟਿਵਿਟੀ ਹੋ ਸਕਦੀ ਆ, ਰੁਪਈਏ ਭਾਵੇਂ 1 ਦਾ ਅਰਥ ਨਾ ਨਿਕਲੇ ਇਸ ਗੱਲ ਦਾ, ਪਰ ਬੰਦੇ ਨੂੰ ਕੋਈ ਨਾ ਕੋਈ ਹਿੰਮਤ ਤਾਂ ਕਰਨੀ ਚਾਹੀਦੀ ਹੈ ਨਾ, ਇਹਦੇ ਲਈ ਵਕਤ ਕੱਢਣਾ ਪੈਂਦਾ, ਇਕੱਲੀ ਰਾਏ ਨਹੀਂ ਉਹਦੇ ਲਈ ਬੰਦਾ ਵਕਤ ਕੱਢਦਾ। ਚਲੋ ਹੁਣ ਟੀਟੂ ਬਾਣੀਏ ਨੇ ਲੁਧਿਆਣੇ ਦੇ ਡੀਸੀ ਦਫ਼ਤਰ ਦੇ ਮੂਹਰੇ ਪੱਲੀ ਵਿਛਾ ਕੇ ਤੇ ਆਪਦੀ ਹੱਟੀ ਲਾਈ ਆ, ਕਰਿਆਨੇ ਦੀ ਦੁਕਾਨ ਖੋਲੀ ਆ, ਉਹਨੇ ਤੱਕੜੀ ਦੇ ਵਿੱਚ ਸਮਾਨ ਪਾ ਪਾ ਕੇ ਲੋਕਾਂ ਨੂੰ ਤੋਲ ਕੇ ਵੇਚ ਦਿੱਤਾ ਹੈਗਾ। ਉਹ ਕਹਿੰਦਾ ਜੀ ਕਿ ਜਦੋਂ ਲੋਕਡਾਊਨ ਦੇ ਵਿੱਚ ਲੋਕਾਂ ਦੇ ਕਾਰੋਬਾਰ ਛੁੱਟ ਗਏ ਆ ਤਾਂ ਰੋਟੀ ਕਿੱਥੋਂ ਖਾਣ, ਇਸ ਮਹਿੰਗਾਈ ਦੇ ਦੌਰ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਸਰਕਾਰਾਂ ਕਰਦੀਆਂ ਕੀ ਆ। ਸੋ ਉਹਨੇ ਕਿਹਾ ਜੀ ਕਿ ਹਰ ਕੋਈ ਬੰਦਾ ਅੱਜ ਕੱਲ੍ਹ ਹੱਟੀ ਲਾਉਣ ਦੇ ਲਈ ਮਜਬੂਰ ਹੋਇਆ ਪਿਆ, ਆਪਦਾ ਸਮਾਨ ਵੇਚ ਵੇਚ ਕੇ ਮੈਂ ਵੀ ਆਪਦਾ ਮਸਾ ਗੁਜ਼ਾਰਾ ਕਰਦਾ, ਬਾਕੀ ਲੋਕ ਵੀ ਮੇਰੇ ਵਰਗੇ ਆ। ਉਹਨੇ ਸਰਕਾਰਾਂ ਨੂੰ ਮਹਿੰਗਾਈ ਦੇ ਕਰਕੇ ਇੱਕ ਤਰੀਕੇ ਦੌਰਾਨ ਸ਼ਰਮ ਦਿੱਤੀ ਹੈ। ਜੀ ਸਰ, ਅਸੀਂ ਅਕਸਰ ਗੱਲ ਕਰਦੇ ਹਾਂ ਕਿ ਅੱਜ ਦੇ ਦੌਰ ਦੇ ਵਿੱਚ ਜਦੋਂ ਤੋਂ ਮੋਬਾਈਲ ਫੋਨ ਹਰ ਇੱਕ ਹੱਥ ਦੇ ਵਿੱਚ ਆਮ ਹੋ ਗਏ, ਉਸ ਤੋਂ ਬਾਅਦ ਤੋਂ ਲੋਕਾਂ ਦਾ ਜਿਹੜਾ ਕਿਤਾਬ ਪ੍ਰੇਮ ਆ ਉਹ ਖਤਮ ਹੁੰਦਾ ਜਾ ਰਿਹਾ, ਪਰ ਇੱਕ ਤਸੱਲੀਜਨਕ ਖਬਰ ਸਾਹਮਣੇ ਆਈ ਹੈ, ਗਦਰੀ ਬਾਬਿਆਂ ਦਾ ਮੇਲਾ ਔਰ ਉਹਦੇ ਵਿੱਚ ਕਹਿੰਦੇ ਕਿਤਾਬਾਂ ਖੂਬ ਵਿਕੀਆਂ ਨੇ। ਬਿਲਕੁਲ ਜੀ, ਆਹ ਗਦਰੀ ਬਾਬਿਆਂ ਦਾ ਮੇਲਾ ਹਰ ਸਾਲ ਲੱਗਦਾ ਹੈਗਾ। ਪਹਿਲਾਂ ਇਹ ਮੇਲਾ ਕਈ ਦਿਨ ਲੰਮਾ ਚੱਲਦਾ ਸੀ, ਹੁਣ ਥੋੜਾ ਜਿਹਾ ਸੰਖੇਪ ਹੋ ਗਿਆ ਤੇ ਲੰਘੀ ਰਾਤ ਯਾਨੀ ਕਿ ਜਿਹੜੀ 1 ਨਵੰਬਰ ਦੀ ਰਾਤ ਹੁੰਦੀ ਹੈ ਤੇ ਉਦੋਂ ਇਹ ਮੇਲੇ ਦਾ ਸਿਖਰ ਹੋ ਨਿਬੜਦੀ ਹੈ, ਨਾਟਕਾਂ ਦੀ ਰਾਤ ਹੁੰਦੀ ਹੈ ਤੇ 2-3-4 ਦਿਨ ਪਹਿਲਾਂ ਹੀ ਇੱਥੇ ਕਿਤਾਬਾਂ ਦੀਆਂ ਸਟਾਲਾਂ ਲੱਗ ਜਾਂਦੀਆਂ। ਹਰ ਸਾਲ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਮੇਲਾ ਲੱਗਦਾ। ਇਸ ਮੇਲੇ ਦੇ ਵਿੱਚ ਪਹਿਲਾਂ ਬਹੁਤ ਵੱਡਾ ਇਕੱਠ ਹੁੰਦਾ ਸੀ, ਮੈਂ ਦੇਖਦਾ ਰਿਹਾ 12-15 ਸਾਲ ਪਹਿਲਾਂ ਤੱਕ ਤਾਂ ਇੱਥੇ ਚੱਲ ਸੁੱਟਣ ਜੋਗੀ ਥਾਂ ਨਹੀਂ ਸੀ ਹੁੰਦੀ। ਹੁਣ ਕਿਉਂਕਿ ਜਵਾਨੀ ਮੋਬਾਈਲ ਦੇ ਵਿੱਚ ਬਹੁਤ ਬਿਜ਼ੀ ਹੈ, ਹੋਰ ਕੰਮਾਂ ਕਾਜਾਂ ਦੇ ਵਿੱਚ, ਕਲਾਕਾਰਾਂ ਪਿੱਛੇ ਲੜਨ ਦੇ ਵਿੱਚ ਬਹੁਤ ਬਿਜ਼ੀ ਹੈ, ਲੀਡਰਾਂ 'ਚ ਨਗੋਚਾ ਕੱਢਣ 'ਚ ਬਿਜ਼ੀ ਹੈ, ਇਸ ਕਰਕੇ ਇਸ ਮੇਲੇ ਦੇ ਵਿੱਚ ਇਕੱਠ ਥੋੜ੍ਹਾ ਜਿਹਾ ਘਟਿਆ।
ਪਰ ਜਿਹੜੇ ਕਿਤਾਬ ਪ੍ਰੇਮੀ ਆ ਉਹ ਕਿਤਾਬਾਂ ਦੇ ਨਾਲ ਇਸ਼ਕ ਪਹਿਲਾਂ ਵਾਂਗੂ ਪਾਲਦੇ ਆ ਤੇ ਕਿਤਾਬਾਂ ਦੀ ਵਿਕਰੀ ਐਤਕੀ ਵੀ ਵਧੀਆ ਹੋਈ ਆ ਲੱਖਾਂ ਰੁਪਈਏ ਦੀਆਂ ਕਿਤਾਬਾਂ ਹਰ ਸਾਲ ਇੱਥੇ ਵਿਕਦੀਆਂ ਅੰਕੜਾ ਤਾਂ ਹਾਲੇ ਆਉਣਾ ਬਾਕੀ ਹੈ ਵੀ ਕਿੰਨੇ ਦੀਆਂ ਕਿਤਾਬਾਂ ਵਿਕੀਆਂ ਪਰ ਇਹ ਵੀ ਲੱਖਾਂ ਰੁਪਈਏ ਦੀਆਂ ਵਿਕੀਆਂ ਚੰਗੇ ਸਾਹਿਤ ਨੂੰ ਪਸੰਦ ਕਰਨ ਵਾਲੇ ਲੋਕ ਇੱਥੇ ਹੁੰਮ ਹੁਮਾ ਕੇ ਪਹੁੰਚਦੇ ਆ ਇੱਥੇ ਸਟਾਲਾਂ ਅੱਜ ਵੀ ਲੱਗੀਆਂ ਹੋਈਆਂ ਯਾਨੀ ਕਿ 2 ਤਰੀਕ ਨੂੰ ਵੀ ਅੱਜ ਲੱਗੀਆਂ ਰਹਿਣਗੀਆਂ ਬਹੁਤ ਸਾਰੀਆਂ ਸਟਾਲਾਂ ਕੱਲ੍ਹ ਨੂੰ ਚੁੱਕੀਆਂ ਜਾਣਗੀਆਂ ਸੋ ਕਿਤਾਬਾਂ ਦੇ ਪ੍ਰੇਮੀ ਇੱਥੇ ਪਹੁੰਚਦੇ ਜਦੋਂ ਤੇ ਚੰਗਾ ਲੱਗਦਾ ਕਿਉਂਕਿ ਕਿਤਾਬ ਸੱਭਿਆਚਾਰ ਦੇ ਨਾਲ ਤਾਂ ਪੰਜਾਬੀ ਟੁੱਟਦੇ ਹੀ ਜਾਂਦੇ ਆ ਪੰਜਾਬੀ ਹੈਗੇ ਫੇਸਬੁੱਕ ਸੱਭਿਆਚਾਰ ਨਾਲ ਜੁੜੇ ਹੋਏ ਪੰਜਾਬੀ ਹੈਗੇ ਇਸ ਵੇਲੇ ਟਵਿੱਟਰ ਸੱਭਿਆਚਾਰ ਨਾਲ ਜੁੜੇ ਹੋਏ ਪੰਜਾਬੀ ਹੈਗੇ ਜੀ ਵਟਸਐਪ ਸੱਭਿਆਚਾਰ ਨਾਲ ਜੁੜੇ ਹੋਏ ਕਿਤਾਬ ਪ੍ਰੇਮ ਤੋਂ ਬਿਨਾਂ ਬਣਦਾ ਕੁੱਝ ਨਹੀਂ ਗਾ ਤੇ ਇਸੇ ਕਰਕੇ ਸਾਨੂੰ ਸ਼ਬਦ ਗੁਰੂ ਦੀ ਅਹਿਮੀਅਤ ਸਮਝ ਨਹੀਂ ਆ ਰਹੀ ਹਾਲ ਦੀ ਘੜੀ ਸੋ ਇਸ ਕਰਕੇ ਜਿਹੜੇ ਲੋਕ ਕਿਤਾਬ ਦੇ ਨਾਲ ਜੁੜੇ ਹੋਏ ਆ ਸ਼ਬਦ ਸੰਸਾਰ ਨਾਲ ਜੁੜੇ ਹੋਏ ਆ ਉਹਨਾਂ ਨੂੰ ਸਲਾਮ ਕਰਨੀ ਬਣਦੀ ਹੈ ਐਤਕੀ ਵੀ ਪਤਾ ਲੱਗਾ ਜੀ ਕਿਤਾਬਾਂ ਕਾਫੀ ਵਿਕੀਆਂ ਜੀ ਸੋ ਬਹੁਤ ਖੁਸ਼ੀ ਦੀ ਗੱਲ ਹੈ ਜੀ ਇਹ ਖੈਰ ਅੱਜ ਦੇ ਲਈ ਇੰਨਾ ਹੀ ਆਪਾਂ ਕੱਲ ਨੂੰ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ